जय गुरु जी संगत जी। गुरु जी टुडे ब्लेसिंग्स चैनल पर आपका स्वागत है। अगर आप चैनल पर नए हैं तो चैनल को शेयर करें और सब्सक्राइब करें और साथ में लगे हुए बेल आइकॉन के बटन को प्रेस करके ऑल पर क्लिक कर दें ताकि डेली अपलोड होने वाले गुरु जी की सत्संग और ब्लेसिंग संगत जी आप तक पहुँचती रहे। संगत जी अगर आप इंडिया या इंडिया से बाहर दुनिया के किसी भी कोने में रहते हैं और गुरु जी के इस प्यारे से चैनल पर अपना सत्संग अपलोड करवाना चाहते हैं, पूरी दुनिया की संगत के साथ शेयर करना चाहते हैं, तो डिस्क्रिप्शन बॉक्स में दिए गए हमारे व्हाट्सएप नंबर या हमारे मोबाइल नंबर पर हमें कॉन्टैक्ट कर सकते हैं या अपना सत्संग वॉइस मैसेज के रूप में रिकॉर्ड करके आप हमारे व्हाट्सएप नंबर पर हमें भेज सकते हैं ताकि हम गुरु जी के इस प्यारे से चैनल पर आपका प्यारा सा सत्संग अपलोड कर सकें। जय गुरु जी। संगत जी आज का सत्संग गुरु जी की बहुत ब्लेस संगत है, आप सब जानते हैं उनको, रघुवीर अंकल जी। हाँ जी, एकमात्र ऐसी संगत है ये गुरु जी की, रघुवीर अंकल जी हमारे, जो 25 साल तक 24 घंटे डे एंड नाइट गुरु जी के साथ रहे हैं और गुरु जी की सेवा की है उन्होंने। ये सत्संग उनके द्वारा शेयर किया गया आज जलंधर में 7 तारीख को, हर महीने उनके घर सत्संग होता है, उन्होंने शेयर किया हमारे साथ। चलिए सत्संग स्टार्ट करते हैं, बहुत ब्लेस सत्संग है। जय गुरु जी। 5-10-15 मिनट नाल कोई फर्क नहीं पैंदा। जे कोई कहंदा मैं जल्दी जाना है ते गुरु जी दे हुंदियां जे तुसीं जल्दी करोगे ते कुछ नहीं होना। तुसीं सब तो पहला आज एक शब्द सुनिया, प्रभ टोरी हाथ तुम्हारे, जी जंत तेरे तारे, और ध्यान नाल सुन जड़े काले पए। कहते महाराज सोई करावे जो तू तो पावे, है इस गुंजाइश कोई कि तुसी आप कुछ करना चाहते हो? आपे कर करके असी कित्थे तक पहुंच गए, सानू गुरु जी तक आना पिया। दुनिया दियां ठोकरां भी खा लईआं, कई जतन कर ले, बहुत सारे इलाज उपाय कर ले, पर कुछ ना हो सकिया। आखिर गुरु जी का दर सानू पता लगा ते असी इस आस नाल सारे असी आए कि शायद साडा कुछ संवर जाए। सवारन वाला किसे किसे नू मिलदा, जे एक गल ध्यान रखियो, बगाड़न वाले पैर पैर ते बैठे ने। सवारन वाला बड़े उच्चे भागा नाल बड़े चंगे कर्मा नाल किसे किसे नू मिलदा है, ते जे उत्थे भी असी छेती करिए ते केड़ी थां लभोगे। महाराज कहिंदे सोई करावे जो तुद पावे, जो तैनू चंगा लगदा है तू साडे कोलो ओही कुछ कराना है। तो अगो उन्होंने जिहड़ी गल कही उहदे ते ध्यान देना, मोहे सियाणप कछु ना आवे। सानू सियाणप कदी नहीं आनी, उहदा बड़ा वड्डा कारण ध्यान नाल समझो। बड़ी हटपटी जी गल लगेगी तुहानू, इह तां लगणी क्योंकि असीं जदों दे पैदा होए सुरत विच आए, सुणदे आए, माँ प्यो नूं सुणदे आए, सगे संबंधियों नूं सुणदे, दुनिया च सुणदे आए, मैं बड़ा सियाणा ऐ, ही गबल सुणदे आए, मैं बड़ा सियाणा है, मैनूं सारी गल दी समझ है, मैं सब जाणदा। ये असीं रोज गल्लां कहिंदे, ये रोज कहिंदे, ये कहिंदे जिंदगी निकल गई, कई दुनिया देख लो, अरबा खरबा दुनिया कद साल हो गए ने दुनिया आती, तो यही गल कह के तो तुरी जाती पई, कितने सियाणा जो तुर गए तो की करके गए फिर।
ਇਹਦਾ ਵੱਡਾ ਕਾਰਨ ਕਿ ਪਰਮਾਤਮਾ ਨੇ ਅੱਜ ਤੱਕ ਕਿਸੇ ਸਿਆਣਿਆਂ ਨੂੰ ਜਨਮ ਹੀ ਨਹੀਂ ਦਿੱਤਾ। ਤੁਸੀਂ ਬੜੇ ਹੈਰਾਨ ਹੋਵੋਗੇ ਸੁਣ ਕੇ, ਕਿਸੇ ਸਿਆਣੇ ਨੂੰ ਜਨਮ ਨਹੀਂ ਦਿੱਤਾ ਅੱਜ ਤੱਕ। ਉਹਨੇ ਕੋਈ ਸਿਆਣਾ ਪੈਦਾ ਨਹੀਂ ਕੀਤਾ, ਉਹ ਸਿਰਫ ਆਪ ਸਿਆਣਾ। ਜਦ ਉਹਨੇ ਸਿਆਣਾ ਹੀ ਨਹੀਂ ਪੈਦਾ ਕੀਤਾ ਤਾਂ ਫਿਰ ਅਸੀਂ ਸਿਆਣਪ ਕਿਉਂ ਦੌੜਾਉਂਦੇ ਹਾਂ? ਇੱਕ ਸਮਝ ਹਰ ਅਦਾਰੇ ਦੇ ਵਿੱਚ ਉਹ ਰੱਖਣੀ ਬੜੀ ਜ਼ਰੂਰੀ ਹੈ। ਸਮਝ ਰੱਖਣੀ ਅਤੇ ਸਿਆਣਪ, ਇਹਦੇ ਵਿੱਚ ਬੜਾ ਅੰਤਰ ਹੈ। ਸਮਝ ਰੱਖਣੀ ਕਿ ਦੇਖ ਜਾ ਕੇ ਚੱਲਣਾ ਹਰ ਕੰਮ ਦੇ ਵਿੱਚ, ਦੇਖ ਕੇ ਚੱਲਣਾ, ਧਿਆਨ ਦੇ ਕੇ ਚੱਲਣਾ। ਜੇ ਕੋਈ ਦੁਕਾਨਦਾਰ ਹੈ, ਕਿਸੇ ਨੇ ਉਹਨੇ 500 ਦਾ ਨੋਟ ਲਿਆ ਤਾਂ ਉਹਨੇ ਬਾਕੀ 300 ਕੁਛ ਰੁਪਏ ਦੇਣੇ, ਉਹ ਧਿਆਨ ਦੇ ਨਾਲ ਗਿਣ ਕੇ ਬਕਾਇਆ ਉਹਦਾ ਪੂਰਾ ਦੇ ਦਿੰਦੇ। ਇਹ ਨਾ ਹੋਵੇ ਬੇਧਿਆਨੀ 'ਚ ਵੱਧ ਦੇ ਜਾਏ ਅੱਗੋਂ। ਕੋਈ ਤੁਹਾਨੂੰ ਸੱਜਣ ਮਿਲਿਆ, ਕੋਈ ਤੁਹਾਨੂੰ ਮਿਲਿਆ ਅੱਗੇ ਸਿਆ, ਇੱਥੇ ਸਮਝ ਰੱਖਣੀ ਅੱਗੇ ਕੌਣ ਹੈ, ਮੈਂ ਕਿਹਦੇ ਨਾਲ ਗੱਲ ਕਰਨੀ ਤੇ ਕਿਸ ਤਰ੍ਹਾਂ ਗੱਲ ਕਰਨੀ। ਐਵੇਂ ਬੇਸਮਝੀ ਦੀ ਗੱਲ ਕਰਕੇ ਤੇ ਉਹਦੇ ਕੋਲੋਂ ਨਾਂ ਲੈ ਕੇ ਬੈਠ ਜਾਓ, ਜੇ ਸੰਤ ਮਹਾਂਪੁਰਸ਼ ਕੋਈ ਮਿਲਿਆ ਤੇ ਸਮਝਿਆ ਹੀ ਨਹੀਂ ਤੇ ਐਵੇਂ ਗੱਲ ਕਰਕੇ ਅਸੀਸ ਦੀ ਬਜਾਏ ਪਦ ਅਸੀਸ ਲੈ ਕੇ ਬੈਠ ਜਾਓ। ਇਹ ਦੁਨੀਆਂ ਤੇ ਘਰਾਂ ਦੇ ਵਿੱਚ ਇਹ ਸਮਝ ਨਾਲ ਚੱਲਣਾ, ਇਹ ਸਮਝ ਲੈ ਕੇ ਚੱਲਣੀ, ਸਿਆਣੇ ਬਣ ਕੇ ਨਹੀਂ ਚੱਲਣਾ। ਕਿਉਂਕਿ ਜਦ ਉਹਨੇ ਸਿਆਣਾ ਪੈਦਾ ਹੀ ਨਹੀਂ ਕੀਤਾ ਤੇ ਫਿਰ ਸਿਆਣੇ ਅਸੀਂ ਬਣਨ ਦੀ ਕੋਸ਼ਿਸ਼ ਕਿਉਂ ਕਰਦੇ ਹਾਂ? ਅਜੇ ਸਮਝ ਲਓ, ਜਿਹੜਾ ਬੰਦਾ ਸਮਝ ਗਿਆ ਨਾ ਉਹ ਸਮਝ ਲਓ ਬਹੁਤ ਕੁਛ ਪਾ ਗਿਆ, ਤੇ ਜਿਹੜਾ ਸਿਆਣਾ ਬਣਨ ਦੀ ਕੋਸ਼ਿਸ਼ ਕਰ ਗਿਆ ਉਹ ਗਵਾ ਗਿਆ, ਉਹਨੇ ਕੁਛ ਨਹੀਂ ਪਾਉਣਾ, ਉਹ ਸਦਾ ਹੀ ਗਵਾਇਆ। ਇਸ ਕਰਕੇ ਹੁਣ ਆਪਾਂ ਸਤਸੰਗ ਨੂੰ ਸਮਝਣਾ ਹੈ, ਤੇ ਜੇ ਸਤਸੰਗ ਵਿੱਚ ਆ ਕੇ ਸਿਆਣੇ ਬਣਨਾ ਹੈ, ਮਰਜ਼ੀ ਨਾਲ ਆਈਏ ਮਰਜ਼ੀ ਨਾਲ ਜਾਈਏ, ਇਹ ਤਾਂ ਫਿਰ ਆਪਣੇ ਆਪ ਨੂੰ ਅੱਗੇ ਰੱਖ ਛੱਡਿਆ ਤੇ ਗੁਰੂ ਮਹਾਰਾਜ ਨੂੰ ਤਾਂ ਅੱਗੇ ਰੱਖੀ। ਬੁਲਾਇਆ ਉਹਨਾਂ ਨੇ ਤਾਂ ਆਏ, ਹੁਣ ਛੁੱਟੀ ਵੀ ਤਾਂ ਉਹਨਾਂ ਨੇ ਦੇਣੀ। ਉਹਨਾਂ ਦੇ ਸਰੀਰਕ ਤੌਰ ਤੇ ਹੁੰਦਿਆਂ ਕੋਈ ਬੰਦਾ ਆਪਣੇ ਮਰਜ਼ੀ ਨਾਲ ਨਹੀਂ ਸੀ ਜਾ ਸਕਦਾ, ਕਿਉਂਕਿ ਤੁਸੀਂ ਬਹੁਤ ਸਾਰੇ ਹੋ ਜਿਨ੍ਹਾਂ ਨੇ ਉਹ ਵਕਤ ਨਹੀਂ ਦੇਖੇ, ਤੁਹਾਨੂੰ ਪਤਾ ਨਹੀਂ। ਜਿਹੜੇ ਵੀ ਕੋਈ ਜਿਨ੍ਹਾਂ ਨੇ ਵਕਤ ਵੇਖੇ ਨੇ, ਮੈਂ ਕਈ ਵਾਰ ਬੜਾ ਹੈਰਾਨ ਹੁੰਦਾ ਵੀ ਵੇਖ ਕੇ ਵੀ ਹੁਣ ਦੇਖਿਆ ਕਰਕੇ ਬੈਠੇ ਹੋਏ। ਉਹਨਾਂ ਦੇ ਹੁੰਦਿਆਂ ਕੋਈ ਵੀ ਉਹਨਾਂ ਦੀ ਆਗਿਆ ਤੋਂ ਬਿਨਾਂ ਨਹੀਂ ਸੀ ਜਾ ਸਕਦਾ। ਅਗਰ ਕੋਈ ਉੱਠਦਾ ਸੀ ਗੁਰੂ ਜੀ ਮੈਂ ਜਰਾ ਇੱਕ ਕੰਮ ਜਾਣਾ ਹੈ, ਮੈਂ ਇੰਨੇ ਵਜੇ ਪਹੁੰਚਣਾ, ਤੇ ਗੁਰੂ ਜੀ ਨੂੰ ਆਗੇ ਤੋਂ ਗੁਰੇ ਨੇ ਇਸ਼ਾਰਾ ਕਰਕੇ ਕਹਿਣਾ ਬਹਿ ਜਾ ਉੱਥੇ ਆਰਾਮ ਨਾਲ, ਜਦ ਕਹਾਂਗਾ ਉਦੋਂ ਜਾਈਂ। ਇਹ ਨਹੀਂ ਕਿ ਗੁਰੂ ਜੀ ਨੂੰ ਸਮਝ ਨਹੀਂ ਸੀ, ਗੁਰੂ ਜੀ ਨੂੰ ਪਤਾ ਨਹੀਂ, ਉਹਨਾਂ ਨੂੰ ਸਭ ਪਤਾ ਹੈ, ਇਹਨਾਂ ਕੰਮ ਹੈ, ਇਹਨਾਂ ਜਾਣਾ ਹੈ, ਇਹ ਜੋ ਟਾਈਮ ਤੇ ਬੈਠਾ ਹੈ ਇਹਨੂੰ ਉਸ ਟਾਈਮ ਤੇ ਪਹੁੰਚਣਾ, ਉਹਨਾਂ ਨੂੰ ਸਭ ਪਤਾ ਹੁੰਦਾ ਸੀ, ਉਹ ਜਾਣਦੇ ਸੀ ਇਹਦੇ ਬਾਰੇ। ਪਰ ਉਹਨਾਂ ਨੂੰ ਇਸ ਗੱਲ ਦੀ ਬੜੀ ਜਾਣਕਾਰੀ ਸੀ ਕਿ ਕਿਹੜੇ ਟਾਈਮ ਦੇ ਉੱਤੇ ਇਹਨੂੰ ਮੈਂ ਭੇਜਾਂਗਾ ਜਿਹੜਾ ਇਹਦਾ ਕੰਮ ਹੋ ਗਿਆ, ਕਿਹੜੇ ਟਾਈਮ ਦੇ ਉੱਤੇ ਕਿਸੇ ਨੂੰ ਮੈਂ ਭੇਜਾਂਗਾ ਕਿ ਸੇਫ ਘਰ ਪਹੁੰਚ ਜਾਏ।
ਰਾਜ ਕੋ ਠੋਕਰ ਨਾ ਖਾ ਬੈਠੇ। ਕਿਹੜੇ ਟਾਈਮ ਦੇ ਉੱਤੇ ਭੇਜਾਂ ਮੈਂ ਇਹਨੂੰ ਕਿ ਇਹ ਅੱਗੇ ਕਿਸੇ ਫਾਇਦੇ ਦੇ ਵਿੱਚ ਜਾਏ। ਇਹਦੀ ਜਾਣਕਾਰੀ ਗੁਰੂ ਜੀ ਨੂੰ ਬਹੁਤ ਜ਼ਿਆਦਾ ਹੁੰਦੀ ਸੀ, ਇਸ ਕਰਕੇ ਉਹ ਕਿਸੇ ਨੂੰ ਆਪਣੇ ਮਰਜ਼ੀ ਨਾਲ ਨਹੀਂ ਸੀ ਜਾਣ ਦਿੰਦੇ। ਮੈਂ ਆਪਣੇ ਅੱਖੀਂ ਬੜੇ ਹਾਦਸੇ ਹੁੰਦੇ ਵੀ ਦੇਖੇ, ਜਿਹੜੇ ਬਿਨਾਂ ਆਗਿਆ ਤੋਂ ਜਾਣਾ, ਛੇਤੀ ਨਾਲ ਜਾਣਾ। ਮੈਂ ਬੜੇ ਹਾਦਸੇ ਵੀ ਹੁੰਦੇ ਦੇਖੇ, ਉਹਨਾਂ ਦੇ ਕੰਮ ਵਿਗੜਦੇ ਵੀ ਦੇਖੇ। ਮੈਂ ਬਹੁਤ ਕੁਛ ਦੇਖਿਆ, ਕਿਉਂਕਿ ਉਹਨਾਂ ਦਾ ਕੋਲ ਰਹਿੰਦਾ ਸੀ, ਉਹਨਾਂ ਦੇ ਨਾਲ ਦਿਨ ਰਾਤ ਰਹਿੰਦਾ ਸੀ ਅਤੇ ਸਭ ਕੁਛ ਦੇਖਦਾ ਸੀ, ਸਭ ਪਤਾ ਸੀ।